Subscribe now and press the bell icon. Never miss an update.
बाहर डेगी वो मेज नहीं है वो है चैन वाली ਜਿਹਦੇ ਮੂਹਰੇ ਚੈਨ ਲੱਗੀ ਆ ਜਿਹੜੀ ਖੇਲਾਂ ਦੀਆਂ ਇਦਾਂ ਸੂਏ ਵਿੱਚ ਖੇਡ ਲੈਂਦੇ ਆ ਇਹ ਕੰਮ ਨਹੀਂ ਇਹਦੇ 'ਚ ਮੰਨ ਲਓ ਜਿੱਦਾਂ ਹੁਣ 4 ਖੇਲਾਂ ਹੁੰਦੀਆਂ 2 ਖੇਲਾਂ ਦਾ ਕਟਰ ਬਾਹਰ ਰੱਖਣਾ ਬਾਹਰਲੇ ਪਾਸੇ ਉਹ ਪੈਣ ਦੇ ਧੌਣ ਤੋਂ ਫੜ ਕੇ ਇੱਥੇ ਕਰਦਾ ਮੰਨ ਲਓ ਇੰਨਾ ਕਿ ਟਾਂਡਾ ਹੀ ਥੱਲੇ ਛੱਡਣਾ ਉਹਨੇ ਸਾਰਾ ਉੱਚਾ ਬਹੁਤ ਕਰਤਾ ਨਾ Welcome to isonix music world. Bluetooth mode. ਤੇ ਥੱਲੇ ਲਿਆਉਣਾ ਡਾਊਨ ਲਿਆ ਤੇ ਜਿਹੜਾ ਕਟਰ ਆ ਵਾ ਇੰਨਾ ਉਹ ਮੰਨ ਲਓ ਇੱਥੋਂ ਜਿੱਦਾਂ ਮੰਨ ਲਓ ਉੱਥੋਂ ਲੈ ਕੇ ਅੱਗੇ ਤੱਕ ਆ ਵੀ ਜੇ ਕੋਈ ਡਿੱਗਦਾ ਵੀ ਆ ਉਹਦਾ ਵੀ ਥੱਲੇ ਪਲੇਟ ਤੇ ਚਲੀ ਡਿੱਗੀ ਤੇ ਫੜ ਕੇ ਗਾਂ ਤੇ ਪਿੱਛੇ ਉਹਨੇ ਖਲਾਰ ਕੇ ਰੱਖੀ ਉਹਨੇ ਅੱਗ ਲਾਈ ਆ ਜਿਹਦਾ ਕਾਂਟਾ ਦੇ ਵੱਢ ਨੂੰ ਅੱਗ ਲਾਈ ਗਈ ਇਸ ਵਾਰ ਡੱਬੀ ਲਾਈ ਜੇ ਕਿਦਾਂ ਢੇਰੀ ਜੀ ਉਹ ਭੈਣ ਜੋ ਲੈਣਾਂ ਦੀਆਂ ਫੇਲ ਹੀ ਕੰਮ ਉਤਾਰਾ ਆਬਰੋਂ ਦਾ ਲੋਕਾਂ ਨੇ ਕਹਿੰਦਾ ਪੈਸੇ ਨਹੀਂ ਭਰਨੇ ਆਈ ਸਾਨੂੰ ਦਾ ਨਹੀਂ ਆ ਬਾਅਦ ਵਿੱਚ ਨਾਲੇ ਇੱਕ ਹੋਰ ਮੈਂ ਦੇਖਿਆ ਵੀ ਪਹਿਲਾਂ ਬੁੜੇ ਨਹੀਂ ਜਦੋਂ ਕਰਦੇ ਸੀ ਪਿਛਲੀ ਵਾਰੀ ਪਾਣੀ ਲਾਉਂਦਾ ਸੀ ਬੁੜਾ ਉਹਨੇ ਕਰਨਾ ਭੰਜ ਮੱਕੀ ਬਣਾਉਣੀ 15 ਦਿਨ ਪਹਿਲਾਂ ਪਾਣੀ ਬੰਦ ਕਰ ਦੇਣਾ ਯਾਰ ਵੀ ਸਿਰੇ ਤੱਕ ਨਹੀਂ ਲੱਗੀ ਤੇ ਝਾੜਦਾ ਤੇ ਜਦੋਂ ਮੰਨ ਲਓ ਜਦੋਂ ਪਾਣੀ ਬੰਦ ਕਰਨਾ ਐਂਡ 'ਚ ਉਹ ਤੋਂ ਬਾਅਦ ਜਿਹੜੀ ਮੱਕੀ ਸੁੱਕਦੀ ਆ ਉਹ ਸਮਝ ਲਓ ਝਾੜ ਹੀ ਵੱਧਦਾ ਉਨਾ ਹੀ ਟਾਂਡਾ ਭਰੀ ਹੁੰਦੀ ਜਿਹੜੀ ਇਹਨੇ ਕਹਿੰਦਾ 15 ਦਿਨ ਪਹਿਲਾਂ ਟਰਾਲੀਆਂ ਖੋਬਣੀਆਂ ਉਹ ਖੋਬਣੀਆਂ ਮੈਂ ਕਿਹਾ ਕੀ ਤੁਹਾਡੇ ਕੋਲ ਡੇ ਟਰੈਕਟਰ ਆ ਕੀ ਖੋਬ ਨਹੀਂ ਕਰਦੇ ਉੱਥੇ ਜਦੋਂ ਐ ਲੜਕੇ ਜਾਂਦੇ ਛੱਲੀ ਹਾਂ ਸਿਰੇ ਤੱਕ ਮੈਂ ਹੁਣ ਤੱਕ ਸਲਾਫਾ ਨਹੀਂ ਕੱਢਿਆ ਬਿਆਨ ਵੀ ਕਿਉਂਕਿ ਗਿੱਲੀ ਵੇਚਣ ਦਾ ਫਾਇਦਾ ਉਹ ਪਾਣੀ ਰੱਖਾ ਹੁੰਦਾ ਗਾਣੇ ਜਿਹੜੀ ਜੇਬ ਉਹਨਾਂ ਨੇ ਉਹ ਵੀ ਖਰੀਦੀ ਚੱਕਰ ਕੀ ਆ ਉਹਨਾਂ ਕੋਲ ਉਹਦੇ ਬੋਤਲ ਜਾਂਦੇ ਜਦੋਂ ਮੰਨ ਲਓ ਆਪਣੀ ਉਹਨਾਂ ਨੇ ਲੈ ਲਈ ਆ ਮੱਕੀ ਉਹਨਾਂ ਨੇ ਸੁਕਾ ਕੇ ਪੱਖਾ ਲਾ ਕੇ ਚਕਾਉਣੀ ਆ ਤੇ ਬੋਤਲ ਜਾਂਦੇ ਬੋਤਲ ਵਾਲਾ ਬੰਦਾ ਉਹਦੇ ਫਿਰਦਾ ਵਾ ਤੇ ਜਿਹੜਾ ਮੰਨ ਲਓ ਮਾੜਾ ਮੋਟਾ ਕਰਦੇ ਹੈਗੇ ਨਾ ਆੜਤੀਆਂ ਉਹ ਧੱਕੀ ਜਾਂਦੇ ਏਡੀ ਕੰਪਨੀ ਉਹਨਾਂ ਨੇ ਆ ਕੇ ਦੇਖਣਾ ਵਾ ਵੀ ਕਿੱਧਰੋਂ ਆਇਆ ਕਿਹੜਾ ਨਹੀਂ ਆ ਰਿਹਾ ਐਂਕ 'ਚ ਲੱਗ ਜਾਣਾ ਗਾਂ ਜਾਣਾ ਇਹ ਚੱਕਰ ਸਾਰੇ ਭੈਣ ਦੇ ਜਿਹਦਾ ਲੋਕ ਉਹ ਨਹੀਂ ਚਲੋ ਹੋਵੇ ਤਾਂ ਮਾੜਾ ਮੋਟਾ ਚਲੋ 10-20 ਦਾ ਫਰਕ ਬੰਦਾ ਚੱਲ ਕਿਤੇ ਇਹਨਾਂ ਨੇ ਉਹੀ ਬੰਦੇ ਨੂੰ ਉਹ ਕਹਿੰਦਾ ਮੈਂ 900 ਨੂੰ ਵੇਚਦੇ ਆਇਆ ਤੇ ਸਾਨੂੰ ਮੁੜ ਕੇ ਕਹੇ ਵੀ 800 ਰੁਪਏ ਕਹਿੰਦਾ ਰੇਟ ਦਾ ਸਿੱਧਾ ਹੀ 100 ਰੁਪਏ ਦਾ ਕੁਆਂਟਲ ਮਿਲਦਾ ਕਿਉਂ ਚਲ 850 ਹੋ ਗਈ ਹੁਣ ਆ ਜਿਹੜੀ ਇਹਨੂੰ ਆਪਣੇ ਪਿੰਡ ਦਾ ਹੀ ਹੈ ਜੀ ਇਹਨਾਂ ਦੀ ਯਾਰ ਤਾਂ ਨਾ ਗਵਾਂਢੀ ਹੁੰਦੀ ਆਪਣੀ ਫਿਰ ਪੈਲੀ ਭਾਵੇਂ ਠੇਕੇ ਤੇ ਲੈ ਕੇ ਕਰੀ ਜਾ ਫਿਰ ਬਚਦਾ ਉਹ ਬਦਲਾ 2 ਹੀ ਬੀਜਦੇ ਆ ਤੇ ਠੇਕਾ 67000 ਭਾਈ ਇਹਦੇ ਦੱਸਣਾ ਠੇਕਾ 67 ਕੋਈ ਇੱਕ ਵੀਡੀਓ ਦੇ ਵਿੱਚ ਉਹ ਜ਼ੀਰੋ ਜੀ ਦੀ ਚੜਦੀ ਵੀ ਪੈਲੀ ਪਤਾ ਨਹੀਂ ਭੈਣ ਦੇ ਆਮ ਹੀ ਕਹਿੰਦੇ ਠੇਕਾ 1 ਲੱਖ ਕਿੰਨੇ ਨੂੰ ਭੈਣ ਦੇ ਠੇਕੇ ਦੀ ਜਿਹੜੀ ਪੈਲੀ 2 ਕਿੱਲੇ ਪੈਲੀ ਦੇ ਜਦੋਂ ਜਿੱਦ ਚ ਵੀ 2 ਬੰਦੇ ਚੜੀ ਜਾਂਦੇ ਬੋਲੀ ਉਹ ਕਹਿੰਦਾ ਛੱਡ ਦਵਾਂ ਕਹਿੰਦਾ ਨਹੀਂ ਹੋਰ ਪਾ ਦੇ ਪਤਾ ਨਹੀਂ 1 ਲੱਖ ਕਿੰਨੇ ਦੇ ਜਾ ਕੇ ਬੋਲੀ ਹੋ ਕਿੱਲੇ 2 ਨਹੀਂ ਉਹ ਤਾਂ ਆਮ ਆ ਨਾ ਕੋਈ ਸਰਕਾਰੀ ਹਾਂ ਹੈਗੇ ਇਧਰ ਨੂੰ ਆ ਰੇਟ ਹੈ ਆਮ ਰੇਟ ਆਓ ਫਸਲਾਂ 2 ਹੀ ਤੇ ਕਈ ਜਗ੍ਹਾ ਤੇ ਮੰਨ ਲਓ ਕਿਤੇ ਫਸਲਾਂ 2 ਵੀ ਹੈ ਤੇ ਭੈਣ ਜੋ ਉਹ ਕਹਿੰਦੇ ਵੀ ਸਾਡੇ 40000 ਵੀ ਠੇਕਾ ਹੈਗਾ 35 ਵੀ ਹੈਗਾ ਕਈ ਜਗ੍ਹਾ ਤੇ ਘੱਟ ਵੀ ਹੈ ਜਿੱਦਾਂ ਉਹ ਗੱਲ ਤੁਹਾਡੀ ਠੀਕ ਹੈ 6000 ਵੀ ਹੈਗਾ ਠੇਕਾ ਸਾਰੇ ਜ਼ਿਮੀਂਦਾਰ ਬਾਹਰ ਆ ਨਾ ਪੈਣੀਆਂ ਦਾ ਵੀ ਫਰਕ ਆ ਨਾ ਬਸ ਇਹੀ ਜਿੱਥੇ ਕੋਈ ਹੋਣ ਵਾਲਾ ਫਾਹ ਲੈਂਦਾ ਪੂਰਾ ਹਾਂ ਤੇ ਜਿੱਥੇ ਨਹੀਂ ਹੈਗੇ ਜਿੱਥੇ ਕੋਈ ਬੰਦਾ ਠੇਕੇ ਤੇ ਦੇਣ ਨੂੰ ਪੁੱਛਿਆ ਹੀ ਉਹਨੂੰ ਮੈਂ ਉਹ ਕਹਿੰਦਾ Welcome to isonix music world. Bluetooth mode. Connected.
काम करके महीने का कल जुग सतनाम पढ़ मंत्र सुनाया सतनाम पढ़ मंत्र सुनाया सतनाम पढ़ मंत्र सुनाया सतनाम पढ़ मंत्र सुना देव देवी सब त्यावे सतगुर नानक देव सतगुर नानक देव ਚੱਲਦੇ ਆ ਕਿੰਨੇ ਦਾ 15 ਇਹ ਖੇਲਣ ਵਾਲੀ ਹੈ ਜੀ ਸਹੀ ਹੋ ਗਈ ਜਾਂ Line in. ਹੈਲੋ ਆ ਯਾਰ ਲੱਗਦਾ ਹੀ ਆ ਗਿਆ ਆ ਮੈਂ ਕਹਾਂ ਦੇ ਦਿਓ ਯਾਨੀ ਮੱਕੀ ਆਹੇ ਰਹਿ ਗਈ ਫਿਰ ਮੱਕੀ ਵਾਸਤੇ ਇੱਕ ਵੇਲਾ ਕੋਈ ਮੈਂ ਕਿਹਾ ਖੇਲਣ ਜਿਹੜੀ ਚੀਜ਼ ਹੈ ਨਹੀਂ ਖਾਣ ਨਾਲ ਉਹਦੀ ਜਾੜ ਦੋਗੀ ਕੋਈ ਨਿਕਲਦਾ ਹੋਵੇ ਡਿਊਟੀ ਵੀ ਉਹ ਦੇ ਆਇਆ ਦੇਖੀਏ ਆਓ ਕੁਝ ਵੀ ਦੇ ਦਿਓ ਅੱਜ ਕੋਈ 10 ਵਾਲਾ ਦੇ ਦਿਓ ਭਾਵੇਂ 5 ਵਾਲਾ ਦੇ ਦਿਓ ਆਵਾਜ਼ ਉਹੀ ਅੱਜ ਦੇਖਦੇ ਹਾਂ ਸਿੱਧੀ ਮੈਂ ਕਾਲੀ ਗੱਲ ਲੱਗੀ ਲਿਆਉਣ ਦੀ ਸਿੱਧੀ ਕਰ ਦੋ ਥੱਲੇ ਵਾਲਾ ਸੀਗਾ ਥੋੜਾ ਜਿਹਾ ਵੀ ਉਹ ਹਰਾਇਆ ਸੀਗਾ ਮੈਂ ਕਿਹਾ ਉਹ ਇਦਾਂ ਦਾ ਕਈ ਖੇਤੀ ਉਹ ਹਰਾ ਜਿਹਾ ਦਿਖੀ ਜਾਣਾ ਪੈਂਦਾ ਉਹ ਤਾਂ ਚੱਲੀ ਸੋਕੀ